जिला शाहपुर के गांव गोदपुर में हुए बुजुर्ग के मर्डर को ट्रेस करते हुए आरोपी को गिरफ्तार किया गया। इस रद्दी पुलिस लाइन होशियारपुर में SSP सरिंदर लाबा की ओर से जानकारी दी गई। इस अवसर पर उनके साथ DSP गढ़शंकर और थाना मुखी माहिरपुर बलजिंदर सिंह मल्ली। देखिए दलजीत अजोहर। चौथा उन्हां बच्चे नूं मोटिवेट करके नाम ते आइडेंटिटी गुप्त रखते हुए नशा तस्करां दी इनफॉर्मेशन गैदर करना। उहदे नाल जिहड़ी हैगी अपनी एनफोर्समेंट ड्राइव भी स्ट्रेंथन होंदी हैगी, अपना रीहैबिलिटेशन भी जिहड़ा हैगा उह चंगे तरीके नाल आपां कर सकदे हां। ते एट दी सेम टाइम अगे जिहड़ा आने वाला यूथ हैगा उहनूं आपां नशा दे दलदल चों बाहर रख सकते हैं, उन्होंने फसल तो बचा सकते हैं। इस करके सर असी आ बड़ा चंगा रेस्पोंस पूरे जिले च मिला हैगा। आज दे दिन बता जिहड़ियां साडियां खेडां ने इह साडे समाज नूं नवा समाज बजाण दे लई, जिहड़ा रंगला पंजाब बनाउण दे लई विशेष तौर पर मैं समझदा कि अदा कर दिया ने। ਹਾਂਜੀ ਜੀ ਸਰ, ਅੱਜ ਜ਼ਿਲ੍ਹਾ ਲੈਵਲ 'ਤੇ ਮਾਨਯੋਗ SSP ਸਾਹਿਬ ਸਾਡੇ ਲੋਕ ਸਭਾ ਨੂੰ ਆਈਆਂ ਕਰਨ ਚਾਹੁੰਦਾ। ਵੱਡੀ ਗਿਣਤੀ ਦੇ ਵਿੱਚ ਖਿਡਾਰੀ ਔਰ ਖੇਡ ਪ੍ਰੇਮੀ ਜਿਹੜੇ ਆ ਅੱਜ ਹਾਜ਼ਰ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜਾ ਆ ਅੱਜ ਸਾਡੇ ਜ਼ਿਲ੍ਹਾ ਪੱਧਰ 'ਤੇ ਸਾਡਾ ਪ੍ਰਸ਼ਾਸਨ ਲੈਵਲ 'ਤੇ ਖੇਡਾਂ ਕਰਵਾਈ ਜਾ ਰਹੀਆਂ, ਜਿਹਦੇ ਵਿੱਚ ਹੋਣੇ ਖਿਡਾਰੀਆਂ ਨੂੰ ਜ਼ਿਲ੍ਹੇ ਦੇ ਵਿੱਚ ਵਾਲੀਬਾਲ ਦੇ ਬਾਸਕਿਟਬਾਲ ਦੇ ਔਰ ਫੁੱਟਬਾਲ ਦੇ ਜਿਹੜੇ ਆ ਮੈਚ ਕਰਵਾਏ ਜਾ ਰਹੇ। ਸਮੇਂ 'ਚ ਬਹੁਤ ਵੱਡਾ ਉਪਰਾਲਾ ਔਰ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਦੇਖਿਆ ਸੁਪਨਾ ਕਿ ਰੰਗਲਾ ਪੰਜਾਬ ਜਿਹੜਾ ਆ ਇੱਕ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖ ਕੇ ਜਿਹੜਾ ਖੇਡਾਂ ਦੇ ਨਾਲ ਹੋਣ ਦੇ ਨਾਲ ਜੋੜਨਾ ਹੈ, ਇਹ ਵੱਡਾ ਉਪਰਾਲਾ ਔਰ ਇਹਦੇ ਵਿੱਚ ਅਸੀਂ ਪੰਜਾਬ ਬਹੁਤ ਵੱਡੀ ਗਿਣਤੀ ਜਿਹੜੀ ਸਰਕਾਰੀ ਰੌਲਾ ਨੇ ਉਹਨਾਂ ਨੂੰ ਅਸੀਂ ਜਿਹੜਾ ਆ ਫੁਆਰਾ ਸਿਸਟਮ ਵੀ ਸੈੱਟ ਕਰ ਰਹੇ ਹਾਂ, ਕਿਉਂਕਿ ਦਰਸ਼ਕ ਜਿਹੜਾ ਆ ਖਾਸ ਤੌਰ 'ਤੇ ਮਾਲਪੁਰ ਹਲਕਾ ਜਿਹੜਾ ਉਹ ਫੁੱਟਬਾਲ ਦੇ ਨਾਮ 'ਤੇ ਰੱਸੀ ਦੇ ਨਾਲ ਨਾਲ ਚਲਾ ਜਾ ਰਿਹਾ ਔਰ ਸਾਡੀ ਕਬੱਡੀ ਦੇ ਔਰ ਬਿਊਟੀ ਦੇ ਜਿਹੜਾ ਹੈਗਾ ਉੱਥੇ ਵਾਲੀਬਾਲ ਜਿਹੜਾ ਆ ਸਾਡੀ ਆਮ ਜਿਹੜੀ ਖੇਡ ਹੈ ਉਹਦੇ ਲਈ ਜੋ ਵੀ ਸੰਭਵ ਕੋਸ਼ਿਸ਼ਾਂ ਨੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਆਪਾਂ ਜਿਹੜਾ ਆ ਉਹਨਾਂ ਨੂੰ ਖੇਡ ਸਟੇਡੀਅਮ ਦੇ ਨਾਲ ਖੇਡ ਗਰਾਉਂਡਾਂ ਜਿਹੜੀਆਂ ਮੈਂ ਸਮਝਦਾ ਕਿ ਬੜੀਆਂ ਇੰਪੋਰਟੈਂਟ ਨੇ। ਔਰ ਮਾਲਪੁਰ ਦੇ ਵਿੱਚ ਸਾਡਾ ਜਦੋਂ ਸਰਕਾਰ ਬਣੀ ਹੈ ਉਦੋਂ ਕਈ ਸਾਲਾਂ ਤੋਂ ਟਿਊਬਵੈੱਲ ਇਸ ਕਰਕੇ ਬੰਦ ਸੀ
ਕਿ ਇੱਕ ਜਿਹੜਾ ਉਹਨੂੰ ਟਿਊਬਲ ਕਨੈਕਸ਼ਨ ਜਿਹੜਾ ਸੀਗਾ ਉਹ ਫਟ ਦਿੱਤਾ ਸੀ ਬਿੱਲ ਨਾ ਦਿੱਤਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਉਂਦੇ ਸਾਲ ਜਿੱਥੇ ਕਰੋੜਾਂ ਰੁਪਏ ਦੇ ਨਾਲ ਜਿਹੜਾ ਖਿਡਾਰੀਆਂ ਨੂੰ ਸਨਮਾਨਿਤ ਕੀਤਾ, ਏਸ਼ੀਆ ਦੀ ਗੇਮਾਂ ਹੋਈਆਂ ਉਹਦੇ ਵਿੱਚ ਵੀ ਜਿਹੜਾ ਬੱਚਿਆਂ ਨੂੰ ਪਹਿਲਾਂ ਤਿਆਰੀ ਕਰਨ ਦੇ ਲਈ ਲੱਖਾਂ ਰੁਪਈਆ ਦਿੱਤਾ ਗਿਆ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਚੰਗਾ ਕਦਮ ਹੈ ਖੇਡਣ ਰੁਪਏ ਲੱਗੀਆਂ।